कंजर्वेटिव डीएनए रेप्लिकेशन. नाउ आई टोल्ड यू दैट डीएनए हैज एन एबिलिटी टू मेक अ डीएनए, राइट? द पेरेंटल डीएनए हैज द एबिलिटी टू फॉर्म द डॉटर डीएनए. द पेरेंटल डीएनए फॉर्म्स द डॉटर डीएनए. सो दिस इज कॉल्ड द रेप्लिकेशन. एंड आई ऑल्सो एक्सप्लेन्ड अबाउट द सेमी कंजर्वेटिव रेप्लिकेशन, सेमी कंजर्वेटिव डीएनए रेप्लिकेशन, विच वॉज प्रूव्ड बाय मिसेल्सन एंड स्टॉल. इन द प्रीवियस वीडियो आई एक्सप्लेन्ड अबाउट द मिसेल्सन एंड स्टॉल एक्सपेरिमेंट and the Taylor experiment to explain that the DNA replication is through the semi-conservative method. Dispersive and conservative methods of DNA replication were rejected and Michelson and Stahl proved that it is a semi-conservative method. And this method is the most widely accepted. ते जिहड़ा अज बच्चों को पढ़ाया जाता है डीएनए रेप्लीकेशन का, दैट इज द सेमी कंजरवेटिव मोड ऑफ डीएनए रेप्लीकेशन. डीएनए रेप्लीकेशन कदों होती है? ड्यूरिंग द सेल डिवीजन. जदों बेटे जिहड़ा है, जदों रेप्लीकेशन होती है बेटे, आपां सेमी कंजरवेटिव च की देखिया कि एक स्ट्रैंड पेरेंट का आता है, एक स्ट्रैंड नवा बनता है. एक स्ट्रैंड पेरेंट का, एक नवा. पेरेंट का स्ट्रैंड रेड कलर का सी, एक पेरेंट का स्ट्रैंड ए कोले आ गया ते दूसरा ए कोले आ गया. एक ग्रीन कलर का इन्हें नवा बना लिया, एक ग्रीन कलर का इन्हें नवा बना लिया, जिन्हों आप कहने हैं रेप्लीकेशन. देर इज वन पेरेंटल या ओल्ड स्ट्रैंड एंड वन विच इज न्यू इज द डॉटर स्ट्रैंड, डॉटर डीएनए. हुण जिहड़ा पेरेंटल डीएनए का स्ट्रैंड होंगे बेटे, इट एक्ट्स एज अ टैंपलेट. इट एक्ट्स एज अ टैंपलेट. टैंपलेट का मतलब होंगे डिक्टेटर, जिहड़ा दसद कि वट हैज टू बी डन, राइट? जिमें क्लास मोनीटर, ठीक है, वह दसद भी की अगे करना है, वट हैज टू बी डन, ठीक है. तो वह तो ही एक नवा स्ट्रैंड बनता है. जेडे पेरेंटल स्ट्रैंड तो नवा डीएनए स्ट्रैंड बनता है, दैट इज कॉल्ड एज अ टैंपलेट स्ट्रैंड, राइट? तां अगर जे आपां नवा स्ट्रैंड बनाउणा है बेटे, तां उहदे लई आपां नूं रॉ मटीरियल चाहिए, कुछ ना कुछ तो चाहिए. डीएनए कदा कदा बनता है? शूगर, फॉस्फेट, नाइट्रोजीनस बेसिस, तो वह सारे की है रॉ मटीरियल्स, ठीक है. वह रॉ मटीरियल्स नूं जोड़न लई इंजाइम्स चाहिए है, ठीक है, प्रोसैस न कराने लिए इंजाइम्स चाहिए है. तो ऑल ऑफ दीज आर द रॉ मटीरियल्स, ठीक है. तो प्रोसैस दसन तो पहला, मैकनिजम दसन तो पहला कि किवें होंगे, तो आई विल हैव टू एक्सप्लेन, आई मस्ट टैल यू अबाउट द डिफरेंट रॉ मटीरियल्स एंड द डिफरेंट इंजाइम्स. बेटे डीएनए रेप्लीकेशन जो तो शुरू होंदी है, ठीक है, उन्हों कहिंदे इनिशिएशन, ठीक है. जो रेप्लीकेशन होनी शुरू हो जाती है तो डीएनए दे नवे स्ट्रैंड्स बन जाते हैं, डॉटर स्ट्रैंड्स, उन्हों कहिंदे इलोंगेशन. फिर जो नवा स्ट्रैंड बन जाता है तो जिहड़ी रेप्लीकेशन है स्टॉप हो जाती है, उन्हों कहिंदे टर्मीनेशन. बेटे जिहड़ी इह सैशन है, अज दा सैशन है, इहदे विच मैं तुहानू इंट्रोड्यूस करा रही हूँ विद न्यू टर्म्स, with enzymes, with the raw materials which are required for the DNA replication. Jada mechanism hai that I am going to explain in the next video. Par eh video nu bahut dhyan naal dekhna hai te inu samajhna hai, kyunki jehdiyan naviyan terms hai oh main sariyan ede vich hi explain kar rahi hu. Ta DNA replication de vich tin process involved hai: initiation, elongation and termination. उस तो बाद आप जो मैकेनिज्म करांगे उदो आप तीन स्टेप्स नू बहुत डिटेल दे विच करना है विद डायग्राम्स, ठीक है. हुण बेटे मैं तुहानू रॉ मटीरियल्स बारे दसना है कि चीज़ा चाहीदी हैं फॉर डीएनए रेप्लीकेशन विच इज सैमी कंजर्वेटिव. तो सब तो पहला बेटे आपां एक स्ट्रैंड चाहिए है, टैंपलेट स्ट्रैंड, जिहड़ा मैं तुहानू दस्या सी कि जिहड़ा पेरेंट का स्ट्रैंड जिहड़ा हैल्प करता है, जिहड़ा
ਦੱਸਦਾ ਹੈ ਕਿ ਅੱਗੇ ਕਿਸ ਤਰ੍ਹਾਂ ਦਾ ਸਟ੍ਰੈਂਡ ਬਣਾਉਣਾ ਹੈ, ਦੈਟ ਇਜ਼ ਕਾਲਡ ਦੀ ਟੈਂਪਲੇਟ ਸਟ੍ਰੈਂਡ। ਕੋਈ ਤਾਂ ਹੋਵੇਗਾ ਜਿਸ ਦੀ ਕਾਪੀ ਕਰਾਂਗੇ, ਠੀਕ ਹੈ, ਕਾਪੀ ਕਾਪੀ ਕਰਨਾ ਇਜ਼ ਕਾਲਡ ਰੈਪਲੀਕੇਸ਼ਨ, ਤਾਂ ਕੁਛ ਤਾਂ ਹੋਣਾ ਚਾਹੀਦਾ ਜਿਹਦੀ ਅੱਗੇ ਕਾਪੀ ਕਰਾਂਗੇ, ਰਾਈਟ। ਤਾਂ ਆਪਣੇ ਕੋਲੇ ਦੋ ਸਟ੍ਰੈਂਡਸ ਸੀਗੇ, ਰਾਈਟ, ਆ ਦੋ ਸਟ੍ਰੈਂਡ ਸੀ ਡੀਐਨਏ ਦੇ, ਦੇ ਵੋ ਕੋਇਲਡ ਅਰਾਊਂਡ ਈਚ ਅਦਰ, ਠੀਕ ਹੈ। ਤਾਂ ਇਹ ਦੋਨੋਂ ਸਟ੍ਰੈਂਡਸ ਅਲੱਗ ਅਲੱਗ ਹੋਣੇ ਸ਼ੁਰੂ ਹੋ ਗਏ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਡੋਟਰ ਸੈਲਸ ਬਣਨੀਆਂ ਹੁੰਦੀਆਂ। ਜਿਹੜਾ ਪੇਰੈਂਟ ਦਾ ਸਟ੍ਰੈਂਡ ਹੈ ਮੈਂ ਰੈੱਡ ਕਲਰ ਦਾ ਦਿਖਾਇਆ, ਜਿਹੜੇ ਡੋਟਰ ਸਟ੍ਰੈਂਡ ਉਹ ਮੈਂ ਗ੍ਰੀਨ ਕਲਰ ਦੇ ਦਿਖਾਏ ਆ। ਤਾਂ ਜਿਹੜਾ ਪੇਰੈਂਟ ਸਟ੍ਰੈਂਡ ਸੀ ਜਿਹੜਾ ਕੋਇਲ ਹੋਇਆ ਹੋਇਆ ਸੀ, ਇਹ ਅਲੱਗ ਅਲੱਗ ਹੋਣਾ ਸ਼ੁਰੂ ਹੋ ਗਿਆ, ਠੀਕ ਹੈ। ਹੁਣ ਜਦੋਂ ਆ ਅਲੱਗ ਹੋ ਗਿਆ ਬੇਟੇ, ਅਗਰ ਮੈਂ ਮੰਨਾ ਕਿ ਜਿਹੜਾ ਹੈ ਆ ਜਿਹੜਾ ਜਿਹੜਾ ਇਧਰਲਾ ਸਟ੍ਰੈਂਡ ਹੈ, ਠੀਕ ਹੈ, ਹੁਣ ਮੇਰੇ ਕੋਲ ਇੱਕ ਸਟ੍ਰੈਂਡ ਪੇਰੈਂਟ ਦਾ ਰਹਿ ਗਿਆ, ਇੱਕ ਸਟ੍ਰੈਂਡ ਅਲੱਗ ਹੋ ਗਿਆ, ਇੱਕ ਅਲੱਗ ਹੋ ਗਿਆ, ਮੈਂ ਸਿਰਫ ਇਸ ਸਟ੍ਰੈਂਡ ਦੀ ਗੱਲ ਕਰਨੀ। ਮੈਂ ਮੰਨ ਲਵਾਂ ਕਿ ਮੇਰੇ ਕੋਲ ਇਹਦੇ ਤੇ ਏ ਟੀ ਸੀ ਜੀ ਬੇਸ ਪੇਅਰਸ ਲੱਗੇ, ਠੀਕ ਹੈ। ਹੁਣ ਬੇਟੇ ਮੈਂ ਇੱਕ ਨਵਾਂ ਸਟ੍ਰੈਂਡ ਬਣਾਉਣਾ ਜਿਹੜਾ ਗ੍ਰੀਨ ਕਲਰ ਦਾ, ਤਾਂ ਮੈਨੂੰ ਇਹਦੇ ਕੰਪਲੀਮੈਂਟਰੀ ਬੇਸ ਪੇਅਰਸ ਚਾਹੀਦੇ ਆ। ਮੇਰੇ ਕੋਲ ਇੱਕ ਸਟ੍ਰੈਂਡ ਹੈ, ਮੈਂ ਇੱਕ ਸਟ੍ਰੈਂਡ ਹੋਰ ਬਣਾਉਣਾ, ਠੀਕ ਹੈ, ਤੇ ਕੰਪਲੀਮੈਂਟਰੀ ਬੇਸ ਪੇਅਰਿੰਗ ਦਾ ਜਿਹੜਾ ਰੂਲ ਹੈ ਉਹ ਮੈਨੂੰ ਦੱਸ ਦੂਗਾ ਕਿ ਮੈਨੂੰ ਕਿਸ ਤਰ੍ਹਾਂ ਦੇ ਬੇਸਿਸ ਹੈ ਜਿਹੜੇ ਉਹ ਚਾਹੀਦੇ ਹੈ, ਪਰ ਬੇਸ ਤਾਂ ਚਾਹੀਦੇ ਹੈ, ਠੀਕ ਹੈ। ਚਾਰ ਬੇਸ ਇਹਦੇ ਤੇ ਲੱਗਿਆ ਸਪੋਜ਼, ਤਾਂ ਮੈਨੂੰ ਚਾਰ ਨਵੇਂ ਬੇਸ ਚਾਹੀਦੇ ਹੈ, ਫੇਰ ਹੀ ਮੈਂ ਇਹਦੇ ਵਰਗਾ ਡਾਟਰ ਡੀਐਨਏ ਪੈਦਾ ਕਰ ਸਕਦੀ ਹਾਂ, ਨਵਾਂ ਸਟ੍ਰੈਂਡ ਫੇਰ ਹੀ ਬਣੂਗਾ। ਤਾਂ ਆ ਹੁਣ ਇੰਨਾ ਲੰਬਾ ਸਟ੍ਰੈਂਡ ਹੈ, ਤੇ ਇੰਨਾ ਲੰਬਾ ਇੱਕ ਹੋਰ ਡਾਟਰ ਸਟ੍ਰੈਂਡ ਬਣਾਉਣ ਲਈ ਆਈ ਨੀਡ ਐਂਡਲੈਸ ਸਪਲਾਈ ਆਫ ਏ ਟੀ ਸੀ ਜੀ, ਜਿਹੜੇ ਨਿਊਕਲੀਓਟਾਈਡਸ ਹੈ, ਨਿਊਕਲੀਓਟਾਈਡਸ ਟ੍ਰਾਈ ਫੋਸਫੇਟਸ, ਫੋਸਫੇਟਸ ਵੀ ਚਾਹੀਦੀਆਂ ਮੈਨੂੰ, ਸ਼ੂਗਰਸ ਵੀ ਚਾਹੀਦੇ ਆ, ਬੇਸਿਸ ਵੀ ਚਾਹੀਦੇ ਆ, ਠੀਕ ਹੈ। ਤਾਂ ਕਿ ਮੈਂ ਜਿਹੜਾ ਇੱਕ ਪੁਰਾਣਾ ਡੀਐਨਏ ਸਟ੍ਰੈਂਡ ਹੈ ਜਿਹਨੂੰ ਮੈਂ ਟੈਂਪਲੇਟ ਸਟ੍ਰੈਂਡ ਕਿਹਾ, ਠੀਕ ਹੈ, ਉਹਦੇ ਤੋਂ ਕੰਪਲੀਮੈਂਟਰੀ ਬੇਸ ਪੇਅਰਸ ਲਗਾ ਕੇ, ਉਹਦੇ ਤੋਂ ਓਪੋਜ਼ਿਟ ਬੇਸ ਪੇਅਰਸ ਲਗਾ ਕੇ ਮੈਂ ਇੱਕ ਨਵਾਂ ਡੀਐਨਏ ਦਾ ਸਟ੍ਰੈਂਡ ਬਣਾ ਸਕਾਂ। ਸੋ ਆਈ ਨੀਡ ਦੀ ਡਿਫਰੈਂਟ ਨਿਊਕਲੀਓਟਾਈਡ ਟ੍ਰਾਈਫੋਸਫੇਟਸ ਆਲਸੋ, ਠੀਕ ਹੈ। ਤਾਂ ਮੈਂ ਐਕਸਪਲੇਨ ਕਰ ਦਿੰਦੀ ਹਾਂ। ਰੈੱਡ ਕਲਰ ਦਾ ਪੇਰੈਂਟਲ ਡੀਐਨਏ ਮੋਲੀਕਿਊਲ ਸੀ, ਇਹ ਅਲੱਗ ਅਲੱਗ ਹੋ ਗਿਆ, ਠੀਕ ਹੈ। ਤਾਂ ਹਰ ਇੱਕ ਡਾਕਟਰ ਸੈੱਲ ਕੋਲ ਇੱਕ ਪੇਰੈਂਟ ਦਾ ਸਟ੍ਰੈਂਡ ਆਉਂਦਾ, ਇੱਕ ਨਵਾਂ ਸਟ੍ਰੈਂਡ ਬਣਦਾ। ਜਿਹੜਾ ਪੇਰੈਂਟ ਦਾ ਸਟ੍ਰੈਂਡ ਆਊਗਾ ਉਹ ਰੈੱਡ ਕਲਰ ਦਾ ਹੋਊਗਾ, ਤੇ ਉਹਨੂੰ ਆਪਾਂ ਕਹਿੰਦਾ ਟੈਂਪਲੇਟ ਸਟ੍ਰੈਂਡ, ਤੇ ਓਲਡ ਸਟ੍ਰੈਂਡ ਹੈ ਜਾਂ ਪੇਰੈਂਟਲ ਸਟ੍ਰੈਂਡ ਹੈ। ਜਿਹੜੇ ਆ ਗ੍ਰੀਨ ਕਲਰ ਦੇ ਨਵੇਂ ਸਟ੍ਰੈਂਡਸ ਬਣਨੇ ਸ਼ੁਰੂ ਹੋ ਗਏ। ਹਰ ਇੱਕ ਡਾਕਟਰ ਸੈੱਲ ਕੋਲ ਇੱਕ ਪੇਰੈਂਟਲ ਸਟ੍ਰੈਂਡ ਹੁੰਦਾ, ਇੱਕ ਨਿਊ ਸਟ੍ਰੈਂਡ ਹੁੰਦਾ, ਠੀਕ ਹੈ। ਤਾਂ ਫਸਟ ਸਭ ਤੋਂ ਪਹਿਲਾਂ ਮੈਨੂੰ ਕੀ ਚਾਹੀਦਾ, ਟੈਂਪਲੇਟ, ਕਿਉਂਕਿ ਕਿ ਅਗਰ ਮੇਰੇ ਕੋਲ ਇੱਕ ਸਟ੍ਰੈਂਡ ਹੋਊਗਾ ਫੇਰ ਹੀ ਮੈਂ ਉਹਦੀ ਕਾਪੀ ਕਰ ਸਕਦੀ ਹਾਂ, ਠੀਕ ਹੈ ਬੇਟੇ। ਸਪੋਜ਼ ਆ ਪੇਰੈਂਟ ਸਟ੍ਰੈਂਡ ਸੀ ਰੈੱਡ ਕਲਰ ਦਾ, ਤਾਂ ਆਪਾਂ ਕੀ ਕਿਹਾ ਵੀ ਇੱਕ ਹੀ ਸਟ੍ਰੈਂਡ ਆਉਂਦਾ ਡਾਕਟਰ ਸੈਲਸ ਕੋਲ, ਤੇ ਇੱਕ ਨਵਾਂ ਬਣ ਆਉਂਦਾ। ਸਪੋਜ਼ ਇਸ ਸਟ੍ਰੈਂਡ ਤੇ ਏ ਟੀ ਸੀ ਜੀ ਸੀ, ਤਾਂ ਹੁਣ ਮੈਨੂੰ ਟੀ ਏ ਜੀ ਸੀ ਚਾਹੀਦੇ ਹੈ, ਨਿਊਕਲੀਓਟਾਈਡਸ ਟ੍ਰਾਈਫੋਸਫੇਟਸ ਚਾਹੀਦੇ ਆ ਮੈਨੂੰ, ਬੇਸਿਸ ਹੈ ਜਿਹੜੇ ਜਿਹੜੇ ਆਪਾਂ ਕਿਹਾ ਸ਼ੂਗਰ ਨਾਈਟ੍ਰੋਜੀਨਸ ਬੇਸਿਸ ਤੇ ਫੋਸਫੇਟ ਗਰੁੱਪ ਮੈਨੂੰ ਚਾਹੀਦੇ ਆ, ਫੇਰ ਹੀ ਮੈਂ ਦੂਸਰਾ ਨਵਾਂ ਸਟ੍ਰੈਂਡ ਬਣਾ ਸਕਦੀ ਹਾਂ। ਤਾਂ ਇਹਦੇ ਇਸ ਸਟ੍ਰੈਂਡ ਤੋਂ ਆਹ ਸਟ੍ਰੈਂਡ ਤਾਂ ਐਜ਼ ਇਟ ਇਜ਼ ਹੀ ਆ ਗਿਆ, ਇਹਦੇ ਤੋਂ ਇੱਕ ਨਵਾਂ ਸਟ੍ਰੈਂਡ ਬਣਿਆ ਟੀ ਏ ਜੀ ਸੀ, ਤਾਂ ਇਹਦੇ ਤੋਂ ਵੀ ਇੱਕ ਨਵਾਂ ਸਟ੍ਰੈਂਡ ਬਣ ਗਿਆ। ਮੇਰੇ ਕੋਲ ਇੱਧਰ ਏ ਸੀ, ਇੱਧਰ ਟੀ ਲੱਗ ਗਈ, ਟੀ ਸੀ ਏ ਬੋਂਡਸ ਲੱਗ ਗਏ, ਡਬਲ ਬੋਂਡ ਟ੍ਰਿਪਲ ਬੋਂਡ, ਤਾਂ ਡਾਕਟਰ ਡੀ ਐਨ ਏ ਬਣ ਗਿਆ। ਤਾਂ ਡਾਕਟਰ ਡੀ ਐਨ ਏ ਬਣਾਉਣ ਲਈ ਨੰਬਰ ਵਨ ਮੈਨੂੰ ਟੈਂਪਲੇਟ ਸਟ੍ਰੈਂਡ ਚਾਹੀਦਾ, ਨੰਬਰ ਟੂ ਉਸ ਟੈਂਪਲੇਟ ਸਟ੍ਰੈਂਡ ਦੇ ਕਾਪੀ ਕਰਨ ਲਈ, ਠੀਕ ਹੈ, ਮੈਨੂੰ ਨਿਊਕਲੀਓਟਾਈਡ ਟ੍ਰਾਈਫੋਸਫੇਟਸ ਚਾਹੀਦੇ ਆ, ਫੇਰ ਹੀ ਅਗਰ ਨਿਊਕਲੀਓਸਾਈਡ ਟ੍ਰਾਈਫੋਸਫੇਟਸ ਦੀ ਸਪਲਾਈ ਹੁੰਦੀ ਰਹੂਗੀ, ਫੇਰ ਹੀ ਨਵਾਂ ਡੀ ਐਨ ਏ ਦਾ ਸਟ੍ਰੈਂਡ ਹੈ ਜਿਹੜਾ ਡਾਕਟਰ ਸਟ੍ਰੈਂਡ ਹੈ ਉਹ ਬਣੇਗਾ। ਥਰਡ ਰਿਕੁਆਇਰਮੈਂਟ, ਤੀਜੀ ਚੀਜ਼ ਬੇਟੇ ਜਿਹੜੀ ਚਾਹੀਦੀ ਹੋਊਗੀ ਫੋਰ ਦ ਆਪਾਂ ਕਹਿ ਸਕਦੇ ਹਾਂ ਫੋਰ ਦ ਰੈਪਲੀਕੇਸ਼ਨ ਪ੍ਰੋਸੈਸ ਆਰ ਦੀ ਇਨਜ਼ਾਈਮਸ। ਇਨਜ਼ਾਈਮਸ ਪਲੇ ਅ ਵੈਰੀ ਇੰਪੋਰਟੈਂਟ ਰੋਲ ਇਨ ਦੀ ਪ੍ਰੋਸੈਸ ਆਫ ਰੈਪਲੀਕੇਸ਼ਨ, ਤੇ ਬੇਟੇ ਸਿਕਸ ਇਨਜ਼ਾਈਮਸ ਹੈ ਆਪਣੇ ਕੋਲ ਜਿਹੜੇ ਰੈਪਲੀਕੇਸ਼ਨ ਦੇ ਵਿੱਚ ਹੈਲਪ ਕਰਦੇ ਆ, ਤੇ ਇਹਨਾਂ ਦੇ ਜਿਹੜਾ ਨਾਮ ਹੈ ਉਹ ਤੁਹਾਨੂੰ ਯਾਦ ਕਰਨੇ ਬਹੁਤ ਜ਼ਰੂਰੀ ਹੈ। ਇਹ ਤੁਹਾਨੂੰ ਪਤਾ ਜਿਹਦੇ ਪਿੱਛੇ ਏਜ਼ ਲੱਗ ਜੇ ਦੈਟ ਇਜ਼ ਦੀ ਇਨਜ਼ਾਈਮ। ਤਾਂ ਮੈਂ ਇੱਕ ਵਾਰੀ ਨਾਮ ਪੜ੍ਹ ਦਿੰਦੀ ਹਾਂ ਜਿਹੜੇ ਜਿਹੜੇ ਇਨਜ਼ਾਈਮਸ ਆਪਾਂ ਨੂੰ ਚਾਹੀਦੇ ਆ, ਫਿਰ ਆਪਾਂ ਅੱਗੇ ਡਿਟੇਲ ਦੇ ਵਿੱਚ ਡਿਸਕਸ ਕਰ ਲਾਂਗੇ। ਡੀ ਐਨ ਏ ਪੋਲੀਮਰੇਸ,
ਨੰਬਰ 2 ਆਰਐਨਏ ਪੋਲੀਮਰੇਜ਼, ਨੰਬਰ 3 ਹੈਲੀਕੇਜ਼, ਨੰਬਰ 4 ਸਿੰਗਲ ਸਟ੍ਰੈਂਡਡ ਬਾਈਂਡਿੰਗ ਪ੍ਰੋਟੀਨਸ, ਇਹਨਾਂ ਨੂੰ ਐਸਐਸਬੀਐਸ ਕਹਿੰਦੇ ਆ, ਨੰਬਰ 5 ਟੋਪੋ ਆਈਸੋਮਰੇਜ਼, ਨੰਬਰ 6 ਲਾਈਗੇਜ਼। ਬੇਟੇ ਇਨ ਦਿਸ ਵੀਡੀਓ ਮੈਂ ਸਿਰਫ ਇੰਟਰੋਡਕਸ਼ਨ ਕਰਾ ਰਹੀ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਤੁਹਾਨੂੰ ਇਹ ਜਿਹੜੇ ਯੂ ਬਿਕਮ ਫੈਮੀਲੀਅਰ ਵਿਦ ਦੀਸ ਨੇਮਸ, ਜਿਹੜੇ ਡਿਫਰੈਂਟ ਡਿਫਰੈਂਟ ਨਾਮ ਯੂਜ਼ ਕਰ ਰਹੀ ਹਾਂ ਮੈਂ, ਡਿਫਰੈਂਟ ਟਰਮਸ ਯੂਜ਼ ਕਰ ਰਹੀ ਹਾਂ, ਡਿਫਰੈਂਟ ਕੀਵਰਡਸ ਯੂਜ਼ ਕਰ ਰਹੀ ਹਾਂ, ਆਈ ਵਾਂਟ ਯੂ ਟੂ ਗੈਟ ਫੈਮੀਲੀਅਰ ਵਿਦ ਦੀਸ ਟਰਮਸ, ਤਾਂ ਕਿ ਜਦੋਂ ਮੈਂ ਮੈਕਨਿਜ਼ਮ ਕਰਾਵਾਂ, ਮੈਂ ਕਹਾਂ ਹੈਲੀਕੇਜ਼ਿਸ, ਤੁਹਾਨੂੰ ਸਮਝ ਆ ਜਾਵੇ ਵੀ ਇਹ ਇਨਜ਼ਾਈਮ ਹੈ, ਰਾਈਟ। Now one by one I'm going to explain the role of all the six enzymes involved in the process of replication of DNA. The first one is the helicases. ਹੁਣ ਬੇਟੇ ਕੀ ਹੁੰਦਾ ਹੈ, ਸਪੋਜ਼ ਆਪਣੇ ਕੋਲ ਇੱਕ ਪੈਰੈਂਟਲ ਸਟ੍ਰੈਂਡ ਪਿਆ ਹੈ, ਠੀਕ ਹੈ, ਇਹਦੀ ਸ਼ੂਗਰ ਫੋਸਫੇਟ ਦੀ ਬੈਕਬੋਨ ਹੈ ਤੇ ਇਹਦੇ ਵਿੱਚ ਜਿਹੜੇ ਬੇਸ ਪੇਅਰਸ ਪਏ ਆ, ਏ ਡਬਲ ਬੋਂਡ, ਟੀ ਜੀ ਟ੍ਰਿਪਲ ਬੋਂਡ, ਸੀ ਇੱਦਾਂ। ਜਦੋਂ ਬੇਟੇ ਰੈਪਲੀਕੇਸ਼ਨ ਦਾ ਪ੍ਰੋਸੈਸ ਸ਼ੁਰੂ ਹੋਣਾ ਹੁੰਦਾ ਤਾਂ ਹਾਈਡਰੋਜਨ ਬੋਂਡਸ ਟੁੱਟਦੇ ਆ ਤੇ ਜਿਹੜੇ ਸਟ੍ਰੈਂਡ ਹੈ ਉਹ ਖੁੱਲਣਾ ਸ਼ੁਰੂ ਹੁੰਦਾ, ਠੀਕ ਹੈ। ਆਪਾਂ ਨੂੰ ਪਤਾ ਡੀਐਨਏ ਇਜ਼ ਅ ਡਬਲ ਹੈਲਿਕਸ, ਹੈਲਿਕਸ ਨੂੰ ਓਪਨ ਕਰਨਾ ਜ਼ਰੂਰੀ ਹੈ, ਫਿਰ ਹੀ ਰੈਪਲੀਕੇਸ਼ਨ ਹੋਵੇਗੀ, ਠੀਕ ਹੈ। ਕੋਇਲਡ ਫਾਰਮ ਦੇ ਵਿੱਚ ਡੀਐਨਏ ਪਿਆ, ਆਈ ਹੈਵ ਟੂ ਬ੍ਰੇਕ ਇਟ, ਠੀਕ ਹੈ। ਸਟ੍ਰੈਂਡ ਨੂੰ ਹੈਲਿਕ, ਜਿਹੜੇ ਡਬਲ ਸਟ੍ਰੈਂਡਡ ਹੈਲਿਕਸ ਹੈ, ਆਈ ਹੈਵ ਟੂ ਬ੍ਰੇਕ ਇਟ, ਉਹਨੂੰ ਤੋੜਨਾ ਪਊਗਾ, ਉਹਨੂੰ ਓਪਨ ਕਰਨਾ ਪਊਗਾ, ਠੀਕ ਹੈ, ਫਿਰ ਹੀ ਅੱਗੇ ਜਿਹੜਾ ਰੈਪਲੀਕੇਸ਼ਨ ਦਾ ਪ੍ਰੋਸੈਸ ਹੈ ਉਹ ਸ਼ੁਰੂ ਹੋ ਸਕਦਾ। ਤਾਂ ਜਿਹੜਾ ਸੀਗਾ ਹੈਲਿਕਸ ਸੀਗਾ ਤੇ ਉਹਨੂੰ ਜਿਹੜਾ ਸੀਗਾ ਖੋਲਤਾ, ਓਪਨ ਕਰ ਲਿਆ, ਠੀਕ ਹੈ। ਉਹਦੇ ਸਟ੍ਰੈਂਡਸ ਅਲੱਗ ਅਲੱਗ ਹੋ ਗਏ, ਥੋੜ੍ਹਾ ਜਿਹਾ ਆਪਾਂ ਦਿਖਾਇਆ ਪ੍ਰੋਸੈਸ, ਉਸ ਤੋਂ ਬਾਅਦ ਹਜੇ ਸਟਿਲ ਕੋਇਲਡ ਹੈ, ਆਪਾਂ ਇੰਨਾ ਇੰਨਾ ਓਪਨ ਕਰਕੇ ਦਿਖਾਤਾ, ਉੱਪਰ ਹਜੇ ਸਟਿਲ ਕੋਇਲਡ ਹੈ। ਤਾਂ ਇਹਨੂੰ ਖੋਲਣ ਲਈ ਜਿਹੜਾ ਐਨਜ਼ਾਈਮ ਹੈਲਪ ਕਰਦਾ ਹੈ, ਦੈਟ ਇਜ਼ ਕਾਲਡ ਦੀ ਹੈਲੀਕੇਸ ਐਨਜ਼ਾਈਮ, ਇਟ ਹੈਲਪਸ ਇਨ ਦੀ ਅਨਵਾਈਂਡਿੰਗ ਆਫ ਦਾ ਡੀਐਨਏ। ਵਾਈਂਡ ਮਤਲਬ ਇੱਕ ਦੂਜੇ ਦੇ ਨਾਲ ਟਵਿਸਟ ਹੋਣਾ, ਅਨਵਾਈਂਡ ਮਤਲਬ ਖੁੱਲ ਜਾਣਾ। ਤਾਂ ਸਭ ਤੋਂ ਪਹਿਲਾਂ ਜਦੋਂ ਰੈਪਲੀਕੇਸ਼ਨ ਕਰਨੀ ਹੈ ਤਾਂ ਡੀਐਨਏ ਨੂੰ ਅਨਵਾਈਂਡ ਕਰਨਾ ਬਹੁਤ ਜ਼ਰੂਰੀ ਹੈ, ਉਹਨੂੰ ਓਪਨ ਕਰਨਾ ਬਹੁਤ ਜ਼ਰੂਰੀ ਹੈ, ਤੇ ਓਪਨ ਕਰਦਾ ਜਿਹੜਾ ਐਨਜ਼ਾਈਮ ਹੈਲੀਕੇਸ, ਠੀਕ ਹੈ ਬੇਟੇ। ਫਿਰ ਆਉਂਦਾ ਦੂਸਰਾ ਐਨਜ਼ਾਈਮ ਟੋਪੋ ਆਈਸੋਮਰੇਜ਼, ਟੋਪੋ ਆਈਸੋਮਰੇਜ਼। ਹੁਣ ਬੇਟੇ ਜਿਵੇਂ ਆਪਾਂ ਨੂੰ ਪਤਾ, ਸਪੋਜ਼ ਆਪਣੇ ਕੋਲ ਇੱਕ ਰੱਸੀ ਹੈ ਤਾਂ ਆਪਾਂ ਉਹਨੂੰ ਖੋਲ੍ਹਣਾ ਸ਼ੁਰੂ ਕਰਦੇ ਹਾਂ, ਇੱਕ ਸਾਈਡ ਤੋਂ, ਇੱਕ ਐਂਡ ਤੋਂ ਆਪਾਂ ਉਹਨੂੰ ਖੋਲ੍ਹਣਾ ਸ਼ੁਰੂ ਕਰਦੇ ਹਾਂ। ਜਦੋਂ ਆਪਾਂ ਉਹਨੂੰ ਥੱਲੇ ਨੂੰ ਪੁੱਲ ਕਰ ਕੀਤਾ ਤਾਂ, ਮਤਲਬ ਜਦੋਂ ਆਪਾਂ ਜਿਹੜੇ ਪਾਸਿਓਂ ਆਪਾਂ ਉਹਨੂੰ ਖੋਲ੍ਹਣਾ ਸ਼ੁਰੂ ਕਰਦੇ ਹਾਂ ਤਾਂ ਜਿਹੜਾ ਉਦੋਂ ਉੱਠਾ ਪਾਸਾ ਹੁੰਦਾ, ਓਪੋਜ਼ਿਟ ਪਾਸਾ ਹੁੰਦਾ, ਉੱਥੇ ਜਿਹੜਾ ਹੈ ਉਹ ਜੁੜਨੀ ਸ਼ੁਰੂ ਹੋ ਜਾਂਦੀ ਹੈ, ਇਕੱਠੀ ਹੋ ਜਾਂਦੀ ਹੈ, ਉੱਥੇ ਜ਼ਿਆਦਾ ਇਕੱਠੀ ਹੋ ਜਾਂਦੀ ਹੈ, ਠੀਕ ਹੈ। ਤਾਂ ਜਦੋਂ ਇੱਕ ਇੱਕ ਐਂਡ 'ਤੇ ਜ਼ਿਆਦਾ ਇਕੱਠੀ ਹੋ ਜਾਂਦੀ ਹੈ, ਆਪਾਂ ਉਹਨੂੰ ਕੀ ਕਹਿੰਦੇ ਹਾਂ, ਸੁਪਰ ਕੋਇਲਿੰਗ। ਹੁਣ ਜਦੋਂ ਹੈਲੀਗੇਸ ਐਨਜ਼ਾਈਮ ਹੈ ਜਿਹੜਾ ਡੀਐਨਏ ਨੂੰ ਖੋਲ੍ਹਣਾ ਸ਼ੁਰੂ ਕਰੂਗਾ, ਉਹਨੂੰ ਖੋਲ੍ਹਣਾ ਸ਼ੁਰੂ ਕਰੂਗਾ, ਤਾਂ ਇੱਕ ਪਾਸੇ ਡਰ ਹੈ ਕਿ ਜਿਹੜੇ ਜਿਵੇਂ ਰੱਸੀ ਇਕੱਠੀ ਹੋ ਜਾਂਦੀ ਹੈ ਕਿ ਡੀਐਨਏ ਇਕੱਠਾ ਨਾ ਹੋਵੇ, ਡੀਐਨਏ ਸੁਪਰ ਕੋਇਲਿੰਗ ਨਾ ਹੋ ਜਾਵੇ, ਡੀਐਨਏ ਦੀ ਸੁਪਰ ਕੋਇਲਿੰਗ ਨਾ ਹੋਵੇ, ਤਾਂ ਉਸ ਲਈ ਐਨਜ਼ਾਈਮ ਪਿਆ ਜਿਹਦਾ ਨਾਮ ਹੈ ਟੋਪੋ ਆਈਸੋਮਰੇਜ਼ ਜਾਂ ਗਾਇਰੇਜ਼, ਰਾਈਟ। ਤਾਂ ਟੋਪੋ ਆਈਸੋਮਰੇਜ਼ ਦਾ ਕੀ ਕੰਮ ਹੈ, ਇਟ ਪ੍ਰੀਵੈਂਟਸ ਸੁਪਰ ਕੋਇਲਿੰਗ ਆਫ ਡੀਐਨਏ ਡਿਊਰਿੰਗ ਦਾ ਅਨਵਾਈਂਡਿੰਗ। ਜਦੋਂ ਡੀਐਨਏ ਨੂੰ ਅਨਵਾਈਂਡਿੰਗ ਹੁੰਦੀ ਹੈ, ਹੈਲੀਕੇਜ਼ ਐਨਜ਼ਾਈਮ ਆਪਦਾ ਕੰਮ ਸ਼ੁਰੂ ਕਰਦਾ, ਟੋਪੋ ਆਈਸੋਮਰੇਜ਼ ਦਾ ਕੰਮ ਹੈ ਕਿ ਉਹ ਸੁਪਰ ਕੋਇਲਿੰਗ ਨਾ ਹੋਵੇ, ਇੱਕ ਪਾਸੇ ਡੀਐਨਏ ਇਕੱਠਾ ਨਾ ਹੋ ਜੇ, ਟੋਪੋ ਆਈਸੋਮਰੇਜ਼ ਇਸ ਚੀਜ਼ ਦਾ ਧਿਆਨ ਰੱਖਦਾ। ਬੇਟਾ ਜਿਹੜੇ ਡੀਐਨਏ ਦੇ ਜਿਹੜੇ ਮੈਂ ਦੱਸਿਆ ਵੀ ਜਿਹੜੇ ਬੇਸਿਸ ਦੇ ਵਿੱਚ ਬੋਂਡਸ ਹੈ, ਠੀਕ ਹੈ, ਏ ਤੇ ਟੀ ਦੇ ਵਿੱਚ ਡਬਲ ਹਾਈਡਰੋਜਨ ਬੋਂਡ ਹੈ, ਜੀ ਤੇ ਸੀ ਦੇ ਵਿੱਚ ਟ੍ਰਿਪਲ ਹਾਈਡਰੋਜਨ ਬੋਂਡਸ ਹੈ। ਜਿਹੜੇ ਬੋਂਡਸ ਹੈ ਨਾ ਬੇਟੇ, ਬਹੁਤ ਸਟਿੱਕੀ ਹੈ, ਇੱਕ ਦੂਜੇ ਤੋਂ ਦੂਰ ਨਹੀਂ ਹੋਣਾ ਚਾਹੁੰਦੇ, ਠੀਕ ਹੈ। ਇਹਨਾਂ ਨੂੰ ਜੇ ਹੁਣ ਜੇ ਡੀਐਨਏ ਨੂੰ ਸਟ੍ਰੈਂਡਸ ਨੂੰ, ਦੋਨੋਂ ਸਟ੍ਰੈਂਡਸ ਨੂੰ ਅਲੱਗ ਅਲੱਗ ਕਰਨਾ ਤਾਂ ਇਹ ਬੋਂਡਸ ਨੂੰ ਤਾਂ ਤੋੜਨਾ ਪਊਗਾ, ਠੀਕ ਹੈ, ਪਰ ਇਹ ਸਟਿੱਕੀ ਹੈ, ਇਹ ਫਿਰ ਇੱਕ ਦੂਜੇ ਦੇ ਕੋਲੇ ਆ ਜਾਂਦੇ ਆ, ਫਿਰ ਕੋਲੇ ਆ ਜਾਂਦੇ ਆ, ਠੀਕ ਹੈ। ਤਾਂ ਇਹਨਾਂ ਦੀ, ਇਹ ਜਿਹੜੇ ਸਟ੍ਰੈਂਡਸ ਹੈ, ਇਹਨਾਂ ਦੀ ਦੁਬਾਰਾ ਜੁੜ ਨਾ ਸਕਣ, ਦੁਬਾਰਾ ਰੀ ਅਟੈਚਮੈਂਟ ਨਾ ਹੋਵੇ, ਠੀਕ ਹੈ, ਤਾਂ ਉਹਦੇ ਲਈ ਫਿਰ ਆਪਣੇ ਕੋਲ ਇੱਕ ਸਪੈਸ਼ਲ ਤਰ੍ਹਾਂ ਦਾ ਐਨਜ਼ਾਈਮ ਹੈ ਜਿਸ ਦਾ ਨਾਮ ਹੈ ਸਿੰਗਲ ਸਟ੍ਰੈਂਡ ਬਾਈਂਡਿੰਗ
proteins. To prevent this reattachment of the two strands, there is a special enzyme, single strand binding protein. ठीक है, ये दोनों स्ट्रैंड्स नु अलग अलग रखूगा, हाइड्रोजन बॉन्ड्स नु दोबारा जुड़न नहीं दूगा, दोबारा स्टिक होन नहीं दूगा. तो बेटे हुण एक ना वाई वर्गा एक स्ट्रक्चर बन जाता है, वाई दी शेप वर्गा स्ट्रक्चर बन जाता है, जिन्हों कहते हैं फोर्क, रेप्लीकेशन फोर्क. तो जिस पॉइंट तो बेटे शुरू होंदी है डीएनए दी रेप्लीकेशन, ठीक है, जिथों डीएनए खुल्या पे है, वी कॉल इट एज ओरिजिन ऑफ रेप्लीकेशन और ओ आर आई. द पॉइंट ऑफ द स्टार्टिंग ऑफ द रेप्लीकेशन इज कॉल्ड द ओरिजिन ऑफ रेप्लीकेशन. ठीक है, हुण बेटे डीएनए नु तो खोल लिया आपा, हाइड्रोजन बॉन्ड्स नु भी तोड़ता, उस तो बाद रेप्लीकेशन का प्रोसैस शुरू कराउणा है. पेरेंट दे स्ट्रैंड तो नवा डीएनए दा स्ट्रैंड बनाउणा है, राइट. तो ओ स्ट्रैंड बनाउण लई जिहड़ा एंजाइम हेल्प करदा है उहदा नाम है डीएनए पॉलीमरेज, डीएनए पॉलीमरेज. हुण जिहड़ा डीएनए पॉलीमरेज है ना, यह बहुत ही नखरे वाला एंजाइम है, आपके हिसाब नाल काम करदा है कि मैं आ काम करना है, आ काम मैं नहीं करना. ठीक है, हुण जदों जिहड़ा प्रोसैस शुरू करना हुंदा है, रेप्लीकेशन शुरू करवानी हुंदी है, तां उहदे लई एंजाइम चाहीदा है. पर डीएनए पॉलीमरेज कहिंदा मैं नहीं शुरू करा सकदा, आई एम अ वीवीआईपी, मैं प्रोसैस स्टार्ट नहीं कर सकदा. ठीक है, तां फिर बेटे ये स्टार्ट नहीं करदा प्रोसैस, पर जदों एक बारी स्टार्ट हो जांदा उस तों बाद उहनूं कंटिन्यू करदा. तां स्टार्ट करन लई फिर एक होर नवा एंजाइम बुलाना पैंदा है जिहदा नाम है आरएनए पॉलीमरेज. यह हैगा डीएनए पॉलीमरेज, ते डीएनए पॉलीमरेज फिर ही काम शुरू करदा है अगर आरएनए पॉलीमरेज पहला इनिशिएट करूगा, आरएनए पहला आके प्रोसैस नू शुरू करदा. ठीक है, यह बहुत ही बेटे जिहड़ा है मतलब पॉलीमरेज है जिहड़ा, यह फिर की कर सकदा है ए बेटे, जिहड़ा आपां गल कीती आ जिहड़ा स्ट्रैंड सीगा, ठीक है, 3-5 वाल आ जिहड़ा स्ट्रैंड सी, ठीक है, ते इहने बेटे की कीता, जिहड़ा डीएनए पॉलीमरेज है बेटे नवा स्ट्रैंड बना सकदा है पर सिर्फ इको डायरेक्शन दे विच, ओह डायरेक्शन किहड़ी है, 5:3. ठीक है, डीएनए पॉलीमरेज कैन मेक अ न्यू स्ट्रैंड फ्रॉम 5' to 3'. ठीक है, इट कैन नॉट मेक फ्रॉम 3' to 5'. क्यों? बिकॉज इट कैन रीड ओनली 3-5'. सपोज जिहड़ा डीएनए पॉलीमरेज इत्थे आके लगदा है ते जिहड़ा स्ट्रैंड 3-5 वल जांदा होगा, ये ओदे ते ही काम करदा है, चूजी है, आपदे हिसाब नाल काम करदा है. जिहड़ा स्ट्रैंड 3-5 वल जांदा है ओनू ही ये स्टडी कर सकदा, ओनू ही ये रीड कर सकदा भी इहदे ते किहड़े किहड़े नाइट्रोजिनस बेसिस लगे है, क्योंकि आपां कॉम्पलीमेंटरी बेसिस लगाउणे है फिर ही नवा स्ट्रैंड बनदा है. तां इह जिहड़ा हैगा है ये बेटे 3-5' वल जिहड़ा डीएनए हुंदा ओनू ही रीड कर सकदा है ते ओदे एंटी पैरेलल ही दूजा बनूगा फिर. इस करके इट डीएनए पॉलीमरेज कैन मेक न्यू स्ट्रैंड ओनली फ्रॉम 5-3' एंड बिकॉज इट कैन रीड इन 3-5' डायरेक्शन, राइट. दिस इज द प्रॉब्लम ऑफ द डीएनए पॉलीमरेज. जिहड़ा आ है आ स्ट्रैंड सी 5:3, इहनू रीड ही नहीं कर सकदा, देख ही नहीं सकदा इहदे किहड़े बेस पेयर्स लगे है, जदों ऐ नहीं देख सकदा तां फिर नवा स्ट्रैंड किद्दां इस डायरेक्शन दे विच बनूगा, राइट. सो बेटा इह की करदा है, एक डीएनए दा जिहड़ा मैं दिखाया पेरेंट स्ट्रैंड है रेड कलर दा,
ਇਹਦੇ ਤੇ ਬੇਸ ਪੇਅਰਸ ਪਏ ਆ ਏ ਟੀ ਜੀ ਸੀ ਤੇ ਇਹ ਕੀ ਕਰ ਸਕਦਾ ਹੈ ਕੰਪਲੀਮੈਂਟਰੀ ਨਿਊਕਲੀਓਟਾਈਡਸ ਜੋੜ ਦਿੰਦਾ ਹੈ ਜਿਹੜਾ ਆਪਣੇ ਕੋਲੇ ਪਹਿਲਾਂ ਸਟ੍ਰੈਂਡ ਪਿਆ ਇੱਕ ਸਟ੍ਰੈਂਡ ਪਿਆ ਸੀ ਤੇ ਇਹ ਦੱਸ ਦੂਗਾ ਵੀ ਇੱਥੇ ਟੀ ਲੱਗ ਜੇ ਇੱਥੇ ਏ ਇੱਥੇ ਸੀ ਇੱਥੇ ਜੀ ਐਂਡ ਇਟ ਸਿੰਥੇਸਾਈਜ ਓਨਲੀ ਇਨ ਦਾ 5:3 ਪ੍ਰਾਈਮ ਐਂਡ 5:3 ਡਾਇਰੈਕਸ਼ਨ ਐਂਡ ਇਟ ਐਡ ਨਿਊ ਬੇਸਿਸ ਟੂ ਦਾ 3' ਐਂਡ ਆਫ ਦਾ ਐਗਜ਼ਿਸਟਿੰਗ ਸਟ੍ਰੈਂਡਸ ਰਾਈਟ ਇਹ ਹੈਗਾ ਡੀਐਨਏ ਪੋਲੀਮਰੇਜ਼ ਤੇ ਬੇਟੇ ਜਿਹੜਾ ਡੀਐਨਏ ਪੋਲੀਮਰੇਜ਼ ਐਨਜ਼ਾਈਮ ਹੈ ਨਾ ਇਹ ਮੈਂ ਤੁਹਾਨੂੰ ਦੱਸਿਆ ਕਿ ਇਹ ਆਪਦੀ ਆਪ ਹੈ ਜਿਹੜਾ ਹੈ ਇਹ ਪ੍ਰੋਸੈਸ ਹੈ ਜਿਹੜਾ ਇਹਨੂੰ ਇਹ ਆਪਦੀ ਆਪ ਮਤਲਬ ਨਹੀਂ ਕਰ ਸਕਦਾ ਠੀਕ ਹੈ ਇਟ ਰਿਕੁਆਇਰਸ ਆ ਸਟਾਰਟਰ ਡੀਐਨਏ ਪੋਲੀਮਰੇਜ਼ ਨੂੰ ਇੱਕ ਸਟਾਰਟਰ ਚਾਹੀਦਾ ਉਸ ਸਟਾਰਟਰ ਨੂੰ ਆਪਾਂ ਕਿਹਾ ਆਰਐਨਏ ਪੋਲੀਮਰੇਜ਼ ਕਿਉਂਕਿ ਰੈਪਲੀਕੇਸ਼ਨ ਦਾ ਕੰਮ ਇਹ ਆਪਦੀ ਆਪ ਸ਼ੁਰੂ ਨਹੀਂ ਕਰ ਸਕਦਾ ਇਹ ਕਹਿੰਦਾ ਪਹਿਲਾਂ ਮੈਨੂੰ ਕੁਝ ਸ਼ੁਰੂ ਕਰਕੇ ਦੇ ਫਿਰ ਮੈਂ ਅੱਗੇ ਕਰ ਦੂੰਗਾ ਠੀਕ ਹੈ ਤਾਂ ਸ਼ੁਰੂ ਕੌਣ ਕਰੂਗਾ ਆਰਐਨਏ ਪੋਲੀਮਰੇਜ਼ ਤੇ ਆਰਐਨਏ ਪੋਲੀਮਰੇਜ਼ ਨੂੰ ਆਪਾਂ ਪ੍ਰਾਈਮੇਜ਼ ਵੀ ਕਹਿੰਦੇ ਹਾਂ ਕਿਉਂਕਿ ਉਹ ਇੱਕ ਪ੍ਰਾਈਮਰ ਦੇ ਤਰੀਕੇ 'ਚ ਕੰਮ ਕਰਦਾ ਪ੍ਰਾਈਮਰ ਮਤਲਬ ਜਦੋਂ ਹੁਣ ਆਪਾਂ ਬੇਟੇ ਪੇਂਟ ਕਰਾਉਣੇ ਆ ਕੰਧਾਂ ਦੇ ਉੱਤੇ ਤਾਂ ਸਮਿੰਟ ਦੇ ਉੱਪਰ ਆਪਾਂ ਸਿੱਧਾ ਪੇਂਟ ਤਾਂ ਨਹੀਂ ਕਰ ਦਿੰਦੇ ਪਹਿਲਾਂ ਆਪਾਂ ਪੁਟੀਨ ਲਾਉਣੇ ਆ ਫਿਰ ਆਪਾਂ ਪ੍ਰਾਈਮਰ ਲਾਉਣੇ ਆ ਫਿਰ ਪੇਂਟ ਕਰਦੇ ਹਾਂ ਤਾਂ ਪ੍ਰਾਈਮਰ ਮੀਨਸ ਆ ਸਟਾਰਟਰ ਤਾਂ ਡੀਐਨਏ ਪੋਲੀਮਰੇਜ਼ ਨੂੰ ਹਮੇਸ਼ਾ ਇੱਕ ਸਟਾਰਟਰ ਚਾਹੀਦਾ ਹੁੰਦਾ ਕਿਉਂਕਿ ਇਹ ਆਪਦਾ ਕੰਮ ਸ਼ੁਰੂਆਤ ਵਾਲਾ ਜਿਹੜਾ ਸ਼ੁਰੂ ਹੈ ਕਿਸੇ ਜਿਹੜਾ ਰੈਪਲੀਕੇਸ਼ਨ ਪ੍ਰੋਸੈਸ ਹੈ ਉਹਨੂੰ ਸ਼ੁਰੂ ਨਹੀਂ ਕਰ ਸਕਦਾ ਉਸ ਤੋਂ ਬਾਅਦ ਜਿਹੜਾ ਡੀਐਨਏ ਪੋਲੀਮਰੇਜ਼ ਹੈ ਬੇਟੇ ਤਿੰਨ ਤਰ੍ਹਾਂ ਦੇ ਹੈ ਡੀਐਨਏ ਪੋਲੀਮਰੇਜ਼ 1 ਡੀਐਨਏ ਪੋਲੀਮਰੇਜ਼ 2 ਡੀਐਨਏ ਪੋਲੀਮਰੇਜ਼ 3 ਡੀਐਨਏ ਪੋਲੀਮਰੇਜ਼ 3 ਹੈ ਜਿਹੜਾ ਇਹ ਮੇਨ ਰੈਪਲੀਕੇਸ਼ਨ ਐਨਜ਼ਾਈਮ ਹੈ ਰੈਪਲੀਕੇਸ਼ਨ 'ਚ ਹੈਲਪ ਕਰੂਗਾ ਡੀਐਨਏ ਪੋਲੀਮਰੇਜ਼ 2 ਹੈ ਜਿਹੜਾ ਇਹ ਬੇਟੇ ਰਿਪੇਅਰ ਦਾ ਕੰਮ ਕਰਦਾ ਜਿਵੇਂ ਹੁਣ ਆਪਾਂ ਨੂੰ ਪਤਾ ਹੈ ਵੀ ਐਡੇਨੀਨ ਪਰ ਸਪੋਜ਼ ਕਰੋ ਵੀ ਗਲਤੀ ਨਾਲ ਇਹ ਜੁੜ ਗਿਆ ਜੀ ਦੇ ਨਾਲ ਜੁੜਨਾ ਤਾਂ ਐਡੇਨੀਨ ਤੇ ਥਾਇਆਮੀਨ ਸੀ ਪਰ ਜੁੜ ਗਏ ਐਡੇਨੀਨ ਤੇ ਗੁਆਨੀਨ ਤਾਂ ਇਟ ਇਜ਼ ਅ ਬਿਗ ਐਰਰ ਜੋ ਐਰਰ ਹੋ ਜਾਂਦਾ ਬੇਟੇ ਮਿਊਟੇਸ਼ਨਸ ਹੋ ਜਾਂਦੀਆਂ ਮਿਊਟੇਸ਼ਨਸ ਆਪਾਂ ਕਿੰਨੀਆਂ ਖਤਰਨਾਕ ਹੈ ਲੀਥਲ ਹੈ ਆਪਾਂ ਪੜ੍ਹ ਚੁੱਕੇ ਹਾਂ ਤਾਂ ਹੁਣ ਜਿਹੜਾ ਗਲਤੀ ਨਾਲ ਜੀ ਜੁੜ ਗਿਆ ਠੀਕ ਹੈ ਉਹਦੀ ਜਗ੍ਹਾ ਤੇ ਦੁਬਾਰਾ ਏ ਦੇ ਨਾਲ ਟੀ ਲਾਉਣਾ ਉਹ ਕੰਮ ਕੌਣ ਕਰੂਗਾ ਡੀਐਨਏ ਪੋਲੀਮਰੇਜ਼ 2 ਬਿਕੋਜ਼ ਇਟ ਹੈਲਪਸ ਇਨ ਦੀ ਰਿਪੇਅਰ ਆਫ ਦਾ ਡੀਐਨਏ ਜਿਹੜੇ ਗਲਤ ਲੱਗ ਜਾਂਦੇ ਆ ਜਿਹੜੇ ਫੀਵਰ ਬੇਸਿਸ ਹੈ ਰਾਈਟ ਉਸ ਤੋਂ ਬਾਅਦ ਡੀਐਨਏ ਪੋਲੀਮਰੇਜ਼ 1 ਹੁਣ ਆਪਾਂ ਕਿਹਾ ਵੀ ਡੀਐਨਏ ਜਿਹੜਾ ਪੋਲੀਮਰੇਜ਼ ਉਹ ਆਪ ਕੰਮ ਸ਼ੁਰੂ ਨਹੀਂ ਕਰ ਸਕਦਾ ਪਹਿਲਾਂ ਪ੍ਰਾਈਮਰ ਲੱਗੂਗਾ ਆਰਐਨਏ ਪੋਲੀਮਰੇਜ਼ ਆਪਦਾ ਕੰਮ ਸ਼ੁਰੂ ਕਰੂਗਾ ਫਿਰ ਇਹ ਕੰਮ ਕਰੂਗਾ ਜਦੋਂ ਇਹਨੇ ਆਪਦਾ ਕੰਮ ਸ਼ੁਰੂ ਕਰ ਲਿਆ ਤਾਂ ਆਪਾਂ ਨੂੰ ਪ੍ਰਾਈਮਰ ਨਹੀਂ ਚਾਹੀਦੇ ਤਾਂ ਪ੍ਰਾਈਮਰ ਆਪਾਂ ਨੂੰ ਰਿਮੂਵ ਕਰਨੇ ਹੈ ਤਾਂ ਜਿਹੜਾ ਡੀਐਨਏ ਪੋਲੀਮਰੇਜ਼ 1 ਹੈ ਇਟ ਹੈਲਪਸ ਟੂ ਰਿਮੂਵ ਦਾ ਪ੍ਰਾਈਮਰ ਠੀਕ ਹੈ ਹੁਣ ਜਿਹੜਾ ਆਹ ਡਾਇਗਰਾਮ ਹੈ ਬੇਟੇ ਇਹਦੇ ਵਿੱਚ ਮੈਂ 6 ਜਿਹੜੇ ਹੈ 6 ਐਨਜ਼ਾਈਮਸ ਵਿਚ ਆਰ ਇਨਵੋਲਵਡ ਇਨ ਦੀ ਪ੍ਰੋਸੈਸ ਆਫ ਰੈਪਲੀਕੇਸ਼ਨ ਉਹਨਾਂ ਬਾਰੇ ਦੱਸਿਆ ਪਹਿਲਾਂ ਆਪਾਂ ਦੇਖਿਆ ਹੈਲੀਕੇਸ ਇਹਨੂੰ ਅਨਵਾਈਂਡੇਜ਼ ਵੀ ਕਹਿੰਦੇ ਆ ਇਹਨੇ ਡੀਐਨਏ ਦੇ ਸਟ੍ਰੈਂਡ ਨੂੰ ਇੱਥੇ ਕੋਇਲਡ ਸੀ ਇਹਨੇ ਡੀਐਨਏ ਦੇ ਸਟ੍ਰੈਂਡ ਨੂੰ ਖੋਲ੍ਹਣਾ ਸ਼ੁਰੂ ਕਰਤਾ ਤਾਂ ਕਿ ਵਾਈ ਸ਼ੇਪਡ ਸਟਰਕਚਰ ਵਾਈ ਸ਼ੇਪਡ ਰੈਪਲੀਕੇਸ਼ਨ ਫੋਰਕ ਬਣ ਸਕੇ ਹੁਣ ਇਹ ਤਾਂ ਖੋਲ੍ਹਣਾ ਸ਼ੁਰੂ ਕਰ ਦੂਗਾ ਤਾਂ ਆਪਾਂ ਕਿਹਾ ਵੀ ਜਿਹੜੇ ਬੌਂਡਸ ਆ ਉਹ ਬਹੁਤ ਸਟਿੱਕੀ ਹੁੰਦੇ ਆ ਉਹ ਇੱਕ ਦੂਜੇ ਨਾਲ ਦੁਬਾਰਾ ਨਾਲ ਜੁੜ ਜਾਣ ਠੀਕ ਹੈ ਤਾਂ ਕੰਮ ਕੌਣ ਕਰੂਗਾ ਟੋਪੋ ਆਈਸੋ ਠੀਕ ਹੈ ਤਾਂ ਆਪਾਂ ਕਿਹਾ ਵੀ ਸਟ੍ਰੈਂਡਸ ਹੈ ਜਿਹੜੇ ਉਹ ਦੁਬਾਰਾ ਨਾਲ ਜੁੜ ਜਾਣ ਤਾਂ ਕੰਮ ਕੌਣ ਕਰਦਾ ਹੈ ਸਿੰਗਲ ਸਟ੍ਰੈਂਡ ਬਾਈਂਡਿੰਗ ਪ੍ਰੋਟੀਨ ਇਹ ਜਿਹੜੇ ਬੇਸਿਸ ਹੈ ਉਹਨਾਂ ਨੂੰ ਦੁਬਾਰਾ ਜੁੜਨ ਨਹੀਂ ਦਿੰਦਾ ਆਹ ਜਿਹੜਾ ਹੈਲੀਕੇਜ਼ ਹੈ ਡੀਐਨਏ ਨੂੰ ਖੋਲ੍ਹਦਾ ਜਾਊਗਾ ਅਤੇ ਜਿਹੜਾ ਸਿੰਗਲ ਸਟ੍ਰੈਂਡਡ ਬਾਈਂਡਿੰਗ ਪ੍ਰੋਟੀਨ ਹੈ ਇਹਨੂੰ ਫਿਰ ਜਿਹੜੇ ਆ ਦੋ ਸਟ੍ਰੈਂਡਸ ਅੱਡ ਅੱਡ ਹੋ ਗਏ ਇਹਨਾਂ ਨੂੰ ਜੁੜਨ ਨਹੀਂ ਦਊਗਾ ਇੱਕ ਹੋਰ ਐਨਜ਼ਾਈਮ ਹੈ ਟੋਪੋ ਆਈਸੋ ਮਿਰੇਜ਼ ਇਹ ਧਿਆਨ ਰੱਖੂਗਾ ਕਿ ਡੀਐਨਏ ਦੀ ਸੁਪਰ ਕੋਇਲਿੰਗ ਨਾ ਹੋਵੇ ਵੀ ਇੱਥੇ ਜਦੋਂ ਡੀਐਨਏ ਖੁੱਲ੍ਹਦਾ ਜ਼ਿਆਦਾ ਉਲਝਣ ਨਾ ਹੋ ਜੇ ਡੀਐਨਏ 'ਚ ਉਲਝਣਾ ਨਾ ਹੋ ਜਾਣ ਸੁਪਰ ਕੋਇਲਿੰਗ ਨਾ ਹੋ ਜੇ ਤਾਂ ਉਹ ਕੰਮ ਕਰਦਾ ਟੋਪੋ ਆਈਸੋ ਮਿਰੇਜ਼ ਉਸ ਤੋਂ ਬਾਅਦ ਆਪਾਂ ਕਿਹਾ ਇੱਕ ਨਖਰੇ ਵਾਲਾ ਐਨਜ਼ਾਈਮ ਹੈ ਡੀਐਨਏ ਪੋਲੀਮਰੇਜ਼ ਠੀਕ ਹੈ ਆਹ ਮੈਂ ਯੈਲੋ ਕਲਰ ਦਾ ਦਿਖਾਇਆ ਅਤੇ ਇਹ ਜਿਹੜਾ ਹੈ ਡੀਐਨਏ ਨੂੰ ਬਣਾਉਂਦਾ
ਇਹ ਕਹਿੰਦਾ ਵੀ ਪਹਿਲਾਂ ਆਰਐਨਏ ਪ੍ਰਾਈਮਰ ਆ ਕੇ ਲੱਗੇ, ਆ ਜਿਹੜਾ ਮੈਂ ਸਿਲਵਰ ਕਲਰ ਦੇ ਦਿਖਾਏ ਆ, ਸਿਲਵਰ ਕਲਰ ਚ ਦਿਖਾਇਆ, ਇਹ ਆਰਐਨਏ ਪ੍ਰਾਈਮਰਸ ਹੈ, ਆਰਐਨਏ ਪ੍ਰਾਈਮਰਸ ਆ ਕੇ ਲੱਗਣਗੇ, ਠੀਕ ਹੈ, ਆਰਐਨਏ ਪੋਲੀਮਰੇਜ਼ ਜਿਹੜਾ ਐਂਜ਼ਾਈਮ ਆ ਕੇ ਲੱਗੂਗਾ, ਫੇਰ ਜਿਹੜਾ ਡੀਐਨਏ ਪੋਲੀਮਰੇਜ਼ ਆ ਆਪਦਾ ਕੰਮ ਸ਼ੁਰੂ ਕਰੂਗਾ, ਫੇਰ ਨਵਾਂ ਡਾਟਰ ਡੀਐਨਏ ਦਾ ਸਟ੍ਰੈਂਡ ਹੈ ਜਿਹੜਾ ਉਹ ਬਣੂਗਾ। ਫਿਰ ਬੇਟੇ ਇੱਕ ਐਂਜ਼ਾਈਮ ਜਿਹੜਾ ਰਹਿ ਗਿਆ, ਠੀਕ ਹੈ, ਉਹ ਹੁਣ ਆਪਾਂ ਉਹਦੀ ਗੱਲ ਨਹੀਂ ਕੀਤੀ, ਆਪਾਂ ਲਾਈਗੇਸ। ਕਈ ਵਾਰ ਜਿਹੜਾ ਡੀਐਨਏ ਉਹ ਕਿਤੋਂ ਕਿਤੋਂ ਜੁੜਨਾ ਰਹਿ ਜਾਂਦਾ ਤਾਂ ਫੈਵੀਕੋਲ ਦਾ ਕੰਮ ਕਰਦਾ ਲਾਈਗੇਸ, ਵੈਲਡਿੰਗ ਦਾ ਕੰਮ ਕਰਦਾ ਲਾਈਗੇਸ। ਸੋ ਆਪਾਂ ਹੁਣ ਦੋ ਇਨਜ਼ਾਈਮਸ ਬਾਰੇ ਹੋਰ ਪੜ੍ਹਨਾ, ਆਰਐਨਏ ਪੋਲੀਮਰੇਜ਼ ਐਂਡ ਲਾਈਗੇਸ। ਫਿਫਥ ਇਨਜ਼ਾਈਮ ਵਿਚ ਇਜ਼ ਇਨਵੋਲਵਡ ਇਨ ਦੀ ਡੀਐਨਏ ਰੈਪਲੀਕੇਸ਼ਨ ਇਜ਼ ਦੀ ਆਰਐਨਏ ਪੋਲੀਮਰੇਜ਼। ਇਹਨੂੰ ਪ੍ਰਾਈਮੇਸ ਵੀ ਕਹਿੰਦੇ ਆ, ਬਿਕੋਜ਼ ਇਟ ਇਜ਼ ਦੀ ਫਸਟ ਵਨ ਟੂ ਸਟਾਰਟ ਦਾ ਪ੍ਰੋਸੈਸ, ਜਿਹੜਾ ਪ੍ਰੋਸੈਸ ਸਟਾਰਟ ਕਰਦਾ ਹੈ ਉਹਨੂੰ ਪ੍ਰਾਈਮੇਸ ਕਹਿੰਦੇ ਆ, ਠੀਕ ਹੈ, ਸ਼ੁਰੂਆਤ ਕਰਦਾ। ਤੇ ਬੇਟੇ ਇਹ ਕੀ ਹੈ, ਇੱਕ ਸਮਾਲ ਪ੍ਰਾਈਮਰ ਹੈ, 12 ਕੁ ਬੇਸ ਪੇਅਰਸ ਦਾ ਬਣਿਆ ਹੁੰਦਾ, 12 ਕੁ ਨਿਊਕਲੀਓਟਾਈਡਸ ਇਹਦੇ ਵਿੱਚ ਲੱਗੇ ਹੁੰਦੇ ਆ। ਜਿਹੜਾ ਆਰਐਨਏ ਪੋਲੀਮਰੇਜ਼ ਹੈ ਇਹ ਜਿਹੜੇ ਹੈ ਨੀਅਰ ਅਬਾਊਟ ਜਾਂ 12 ਜਿਹੜੇ ਹੈ ਨਿਊਕਲੀਓਟਾਈਡਸ ਨੂੰ ਜੋੜ ਦਿੰਦਾ ਤੇ ਉਹਨੂੰ ਕਹਿੰਦੇ ਆਰਐਨਏ ਪ੍ਰਾਈਮਰ। ਤੇ ਜਿਹੜਾ ਆਰਐਨਏ ਪ੍ਰਾਈਮਰ ਹੁੰਦਾ ਉਹ ਡੀਐਨਏ ਦਾ ਜਿਹੜਾ ਸਟ੍ਰੈਂਡ ਹੁੰਦਾ ਉਹਦੇ ਕੰਪਲੀਮੈਂਟਰੀ ਹੁੰਦਾ, ਜੇ ਜਿਸ ਤਰ੍ਹਾਂ ਦੇ ਬੇਸ ਪੇਅਰਸ ਡੀਐਨਏ ਦੇ ਸਟ੍ਰੈਂਡ ਤੇ ਲੱਗਿਆ ਇਹ ਉਦੋਂ ਕੰਪਲੀਮੈਂਟਰੀ ਬਣਾਉਂਦਾ, ਰਾਈਟ। ਪਰ ਜਿਹੜਾ ਆਰਐਨਏ ਹੈ ਮਤਲਬ ਕੰਪਲੀਮੈਂਟਰੀ ਤਾਂ ਹੁੰਦਾ, ਪਰ ਡੀਐਨਏ ਦੇ ਜਿਹੜਾ ਆਰਐਨਏ ਉਹਦੇ ਵਿੱਚ ਯੂਰਾਸਿਲ ਹੁੰਦਾ, ਠੀਕ ਹੈ, ਤਾਂ ਐਂਡ ਦੇ ਵਿੱਚ ਫਿਰ ਯੂਰਾਸਿਲ ਰਿਮੂਵ ਕਰਨਾ ਪੈਂਦਾ, ਇਸ ਕਰਕੇ ਇਹਨੂੰ ਕਹਿੰਦੇ ਆ ਪ੍ਰੂਫ ਰੀਡਿੰਗ ਜਾਂ ਰਿਪੇਅਰ। ਤੇ ਜਿਹੜਾ ਫਾਈਨਲੀ ਜਿਹੜਾ ਸਿਕਸਥ ਇਨਜ਼ਾਈਮ ਹੈ ਜਿਹੜਾ ਆਪਣੇ ਕੋਲ, ਦੈਟ ਇਜ਼ ਦੀ ਲਾਈਗੇਸ। ਕਿਤੇ ਨਾ ਕਿਤੇ ਜਦੋਂ ਡੀਐਨਏ ਦਾ ਸਟ੍ਰੈਂਡ ਬਣਦਾ ਹੈ ਬੇਟੇ, ਉਹਦੇ ਵਿੱਚ ਗੈਪਸ ਰਹਿ ਜਾਂਦੇ ਆ, ਉਹਦੇ ਵਿੱਚ ਖਾਲੀ ਜਗ੍ਹਾ ਰਹਿ ਜਾਂਦੀ, ਜਿਹੜੇ ਸੈਗਮੈਂਟਸ ਬਣੇ ਹੁੰਦੇ ਆ, ਇੱਕ ਪਾਸੇ ਤਾਂ ਸਿੱਧਾ ਡੀਐਨਏ ਬਣਦਾ ਤੇ ਦੂਸਰੇ ਪਾਸੇ ਛੋਟੇ ਛੋਟੇ ਟੋਟੇ ਬਣਦੇ ਆ, ਜਿਹੜੇ ਉਹ ਟੁਕੜੇ ਬਣਦੇ ਆ ਉਹਨਾਂ ਨੂੰ ਜੋੜਨ ਲਈ ਜਿਹੜਾ ਫੈਵੀਕੋਲ ਦਾ ਕੰਮ ਕਰਦਾ, ਗਲੂ ਦਾ ਕੰਮ ਕਰਦਾ, ਵੈਲਡਿੰਗ ਦਾ ਕੰਮ ਕਰਦਾ, ਉਸ ਇਨਜ਼ਾਈਮ ਦਾ ਨਾਮ ਹੈ ਲਾਈਗੇਸ। ਤਾਂ ਬੇਟੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰੇ ਇਨਜ਼ਾਈਮਸ ਡਿਟੇਲ ਦੇ ਵਿੱਚ ਐਕਸਪਲੇਨ ਕਰਤੇ, ਠੀਕ ਹੈ, ਕੀ ਮਟੀਰੀਅਲਸ ਚਾਹੀਦੇ ਆ ਰੈਪਲੀਕੇਸ਼ਨ ਲਈ। ਤੇ ਨੈਕਸਟ ਵੀਡੀਓ ਦੇ ਵਿੱਚ ਆਈ ਐਮ ਗੋਇੰਗ ਟੂ ਐਕਸਪਲੇਨ ਦੀ ਮੈਕਨਿਜ਼ਮ ਆਫ ਸੈਮੀ ਕੰਜ਼ਰਵੇਟਿਵ ਡੀਐਨਏ ਰੈਪਲੀਕੇਸ਼ਨ।